मान लो कोई चीज आपां नूं 10 रुपए दी मिलदी आ, बिल्कुल, मान लो ऑर्गेनिक आपां नूं ओही चीज 20 दी मिल जूगी, पर आपां 10 वाली खा के 100 दी दवाई खावांगे तां उहदे नालों चंगा आपां 20 दी चीज खा लईए पहले ही। ਸਭ ਤੋਂ ਪਹਿਲੇ ਤਾਂ ਗੱਲ ਕਸਟਮਰ ਨੂੰ ਤਾਂ ਚਾਹੀਦਾ ਮੈਂ ਖਾਣਾ ਕੀ ਆ ਅਤੇ ਕਿੱਥੋਂ ਖਾਣਾ, ਜਿਹੜੇ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਲੋਕਲ, ਕੋਸ਼ਿਸ਼ ਤਾਂ ਕਸਟਮਰ ਨੂੰ ਇਹ ਹੋਣੀ ਚਾਹੀਦਾ ਵੀ ਅਸੀਂ ਪੰਜਾਬ ਦੀ ਧਰਤੀ 'ਤੇ ਉੱਗੀ ਹੋਈ ਚੀਜ਼ ਖਾਣੀ। ਅੱਗੇ ਜੇ ਫੈਮਿਲੀ ਡਾਕਟਰ ਹੁੰਦੇ ਆ ਉਹਦੇ ਤਰ੍ਹਾਂ ਇੱਕ ਫੈਮਿਲੀ ਕਿਸਾਨ ਰੱਖਣਾ ਪਊਗਾ, ਉਹਦੇ ਨਾਲ ਕਿਸਾਨ ਵੀ ਬਚੂਗਾ ਅਤੇ ਫੈਮਿਲੀ ਵੀ ਬਚੂ। ਕੁਛ ਸਪਰੇਅ ਅਹੀਆਂ ਜਿਹੀਆਂ ਨੇ 6 ਮਹੀਨੇ ਕਣਕ ਖੜੀ ਆ, ਉਦੋਂ ਬਾਅਦ ਤੁਸੀਂ ਬਹਾਈ ਕੀਤੀ, ਉਦੋਂ ਬਾਅਦ ਚਾਰਾ ਵਗੈਰਾ ਲਈ ਫਸਲ ਬੀਜਦੇ ਹੋ, ਉਹ ਜੰਮੇ ਆਉਂਦੀ ਆ, ਜਿਸ ਦਿਨ ਉਹਨੂੰ ਪਾਣੀ ਲਾਉਣਾ ਉਹ ਫਸਲ ਖਤਮ ਹੋ ਜਾਂਦੀ ਆ, ਅਤੇ 6 ਮਹੀਨੇ ਬਾਅਦ ਵੀ ਉਹਨਾਂ ਚੀਜ਼ਾਂ ਦਾ ਇੰਨਾ ਜ਼ਿਆਦਾ ਅਸਰ ਰਹਿੰਦਾ। ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ, ਅਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ ਵੈਲਕਮ ਕੀਤਾ ਅਤੇ ਸਵਾਗਤ ਕੀਤਾ। ਹੁਣ ਤੱਕ 7.5 ਲੱਖ ਲੋਕ ਇੱਥੇ OPD ਦਾ ਫਾਇਦਾ ਲੈ ਚੁੱਕੇ ਨੇ, 1 ਲੱਖ ਤੋਂ ਜ਼ਿਆਦਾ ਲੋਕ ਇਹਨਾਂ ਕਲੀਨਿਕਾਂ ਦੇ ਵਿੱਚ ਮੁਫਤ ਟੈਸਟ ਕਰਾ ਚੁੱਕੇ ਨੇ, ਦਵਾਈਆਂ ਸਾਰੀਆਂ ਮੁਫਤ ਮਿਲਦੀਆਂ ਨੇ। ਅਤੇ ਮੈਨੂੰ ਦੱਸਦਿਆਂ ਇੱਕ ਹੋਰ ਖੁਸ਼ੀ ਹੋ ਰਹੀ ਹੈ ਕਿ 27 ਜਨਵਰੀ ਨੂੰ 500 ਮੁਹੱਲਾ ਕਲੀਨਿਕ ਹੋਰ ਜਿਹੜੇ ਨੇ ਉਹ ਲੋਕਾਂ ਦੇ ਸਮਰਪਿਤ ਕੀਤੇ ਜਾਣਗੇ, ਤਾਂ ਕਿ ਅਸੀਂ ਰੰਗਲਾ ਪੰਜਾਬ ਜਿਹੜਾ ਬਣਾਉਣਾ ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਿਲ ਹੋਵੇ। ਜੇ ਯੂਰੀਆ ਵੀ ਪਾਇਆ, ਯੂਰੀਆ ਵੀ ਉੱਡ ਜਾਂਦਾ, ਖਤਮ ਹੋ ਜਾਂਦਾ, ਕੁਛ ਧਰਤੀ ਚੱਲਿਆ, ਕੁਛ ਹਵਾ 'ਚ ਉੱਡ ਗਿਆ, ਅਤੇ ਜਿਹੜੀਆਂ ਉਹ ਹਰਬੀਸਾਈਡਸ ਨੇ ਨਦੀਨਾਂ ਵਾਲੀਆਂ ਨੇ ਉਹ ਜ਼ਿਆਦਾ ਖਤਰਨਾਕ ਨੇ ਪੈਸਟੀਸਾਈਡ ਅਤੇ ਦੂਜੀਆਂ ਖਾਦਾਂ ਨਾਲੋਂ, ਕਿਉਂਕਿ ਉਹ ਸਾਰੇ ਇਨਵਾਇਰਮੈਂਟ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ ਆਪਾਂ ਨੂੰ ਮੌਸਮੀ ਤਬਦੀਲੀ ਵਗੈਰਾ ਨਾਲ, ਉਹ ਫਸਲ ਨੇ ਵੀ ਉਹ ਚੀਜ਼ਾਂ ਝੱਲੀਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਉੱਦਾਂ ਦੇ ਤੱਤ ਹੁੰਦੇ ਆ ਵੀ ਮੈਂ ਇਹਨੂੰ ਕਿੱਦਾਂ ਸਹਿਣਾ ਆ, ਠੰਡ ਨੂੰ ਕਿੱਦਾਂ ਸਹਿਣਾ, ਗਰਮੀ ਨੂੰ ਕਿੱਦਾਂ ਸਹਿਣਾ। ਪੰਜਾਬ ਦੇ ਵਿੱਚ ਜੇ ਤੁਸੀਂ ਦੇਖੋ ਅੱਜ ਦੀ ਡੇਟ ਦੇ ਵਿੱਚ ਕਣਕ ਅਤੇ ਝੋਨੇ ਤੋਂ ਇਲਾਵਾ ਦਾਲਾਂ ਸਾਰੀਆਂ ਬਾਹਰੋਂ ਆ ਰਹੀਆਂ ਨੇ, ਠੀਕ ਆ, ਤੇਲ ਸਾਰੇ ਬਾਹਰੋਂ ਆ ਰਹੇ ਨੇ, ਅਤੇ ਹੁਣ MP ਵਗੈਰਾ ਦੀ ਗੱਲ ਕਰੀਏ ਉੱਥੇ ਵੀ ਪ੍ਰੋਬਲਮ ਤਾਂ ਹੈਗੀ ਆ, ਵੀਡਸ ਤਾਂ ਹੁੰਦੇ ਹੀ ਨੇ, ਸਪਰੇਆਂ ਤਾਂ ਉੱਥੇ ਵੀ ਹੁੰਦੀਆਂ ਨੇ, ਅਤੇ ਉੱਥੇ ਵਾਲੀ ਕਣਕ ਲੈਣ ਕੇ ਖਾਣ ਨਾਲੋਂ ਇੱਥੇ ਜਿਹੜੇ ਔਰਗੈਨਿਕ ਫਾਰਮਰਸ ਹੈਗੇ ਨੇ ਕਰਦੇ, ਉਹਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦੀ ਬਾਂਹ ਫੜੀ ਜਾਵੇ, ਇਹ ਕਨਸੈਪਟ ਮਾਰਕੀਟ ਨਾਲ ਥੋੜ੍ਹਾ ਜਿਹਾ ਉਲਟਾ ਚੱਲੂਗਾ ਵੀ ਪੈਦਾਵਾਰ ਕਰਕੇ ਵੇਚਣ ਨਾਲੋਂ ਪਹਿਲਾਂ ਵੇਚ ਕੇ ਪੈਦਾਵਾਰ ਕੀਤੀ ਜਾਊਗੀ। 10 ਕਿਲੋ ਦਾਲ ਯੂਜ਼ ਕੀਤੀ ਇੱਕ ਫੈਮਿਲੀ, ਅੱਧੋਂ ਵੱਧ ਦਾਲ ਨਹੀਂ ਖਾ ਸਕਦੀ 10 ਕਿਲੋ ਤੋਂ ਸਾਲ ਦੀ, 10 ਕਿਲੋ ਦਾਲ ਯੂਜ਼ ਕੀਤੀ ਅਤੇ ਜਿਹੜੀ 100 ਰੁਪਏ ਤੁਸੀਂ ਨੂੰ ਆਮ ਮਿਲਦੀ ਹੈ, ਜੇ ਤੁਸੀਂ 150-150 ਦੇ ਦੋਗੇ ਤਾਂ 10 ਕਿਲੋ ਦਾ 500 ਰੁਪਏ ਫਰਕ ਪਿਆ। ਸਾਡੇ ਕੋਲ 1 ਏਕੜ ਦੇ ਕਰੀਬ ਸਰੋਂ ਆਏ, ਅੱਛਾ, ਸਰੋਂ ਦੇ ਵਿੱਚ ਇਹ ਹੁੰਦਾ ਜਦੋਂ ਲੋੜ ਤੋਂ ਵੱਧ ਗਿਆ ਜਿੰਨਾ ਤੇਲ ਅਸੀਂ ਐਂਡ ਦੇ ਉੱਤੇ, ਜਿਵੇਂ ਹੁਣ ਪਿਛਲੇ ਸਾਲ ਦੀ ਸਾਨੂੰ ਲੱਗਦਾ ਵੀ ਹੁਣ ਸਾਡੇ ਕੋਲ ਸਰੋਂ ਆਉਣ ਵਾਲੀ ਆ, ਹੁਣ ਆ 5-4 ਕੁਇੰਟਲ ਬਚੀ ਹੈ ਸਰੋਂ, ਅਸੀਂ ਉਹਦਾ ਹੀ ਤੇਲ ਵੇਚਣਾ ਸਭ ਤੋਂ ਪਹਿਲਾਂ ਆਪਣੇ ਲਈ ਹੈ, ਪੰਜਾਬ ਦੀ ਧਰਤੀ ਦੀ ਆਪਾਂ ਖੇਤੀ ਦੀ ਗੱਲ ਬਚਾਉਣੀ ਆ ਤਾਂ ਕੋਸ਼ਿਸ਼ ਇਹ ਹੋਣੀ ਚਾਹੀਦੀ ਜਿਹੜੇ ਫਾਰਮਰ ਲੱਗੇ ਹੋਏ ਨੇ ਔਰਗੈਨਿਕ ਫਾਰਮਿੰਗ ਕਰਦੇ ਆ, ਅਸੀਂ ਡਾਇਰੈਕਟ ਉਹਨਾਂ ਤੋਂ ਲਈਏ ਅਤੇ ਲੈਣ ਦੇ ਨਾਲ ਜਾਂ ਕੋਸ਼ਿਸ਼ ਕਰੀਏ ਵੀ ਉਹ ਰੇਟ ਵੀ ਵੱਧ ਦੇਣਾ ਪਵੇ ਤਾਂ ਕੋਈ ਫਰਕ ਨਹੀਂ ਪੈਂਦਾ। ਸਾਰੇ ਦੇ ਵਿੱਚ ਡੁਪਲੀਕੇਟ ਤੁਹਾਨੂੰ ਦੁੱਧ ਕਿੰਨਾ ਆ, ਨਕਲੀ ਦੁੱਧ ਚੱਲ ਰਿਹਾ ਸਾਰਾ, ਸ਼ਹਿਦ ਦੇ ਵਿੱਚ ਸਾਰਾ ਕੌਰਨ ਸਿਰਪ ਮਿਲ ਕੇ ਮਿਕਸ ਹੋ ਕੇ ਵਿਕ ਰਿਹਾ ਹੈਗਾ ਮਹਿੰਗੇ ਭਾਅ ਦੇ ਉੱਤੇ, ਜਿਹੜੀ ਉਹ ਮਿਕਸਿੰਗ ਆ ਦੂਜੀਆਂ ਚੀਜ਼ਾਂ ਦੀ ਮਿਕਸਿੰਗ ਅਡਲਟਰੇਸ਼ਨ ਜਿਹੜੀ ਆ ਰਹੀ ਆ, ਸਭ ਤੋਂ ਵੱਡਾ ਦੁੱਖ ਉਹੀ ਆ। ਅਤੇ ਰੇਟ ਦੇ ਜ਼ਿਆਦਾ ਘੱਟ ਰਹਿਣ ਦਾ ਕਾਰਨ ਅਤੇ ਫਾਰਮਰ ਦੇ ਘੱਟ 'ਚ ਜਾਣ ਦਾ ਕਾਰਨ ਵੀ ਅਡਲਟਰੇਸ਼ਨ ਆ। ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਹੈ ਅਤੇ ਪਰ ਪੰਜਾਬ ਹੈ ਜਿਹੜਾ ਖੇਤੀਬਾੜੀ ਪੋਲਿਸੀ ਆ ਉਸ ਤੋਂ ਬਗੈਰ ਚੱਲ ਰਿਹਾ। ਵੱਖ ਵੱਖ ਸਰਕਾਰਾਂ ਖੇਤੀਬਾੜੀ ਪੋਲਿਸੀ ਬਣਾਉਣ ਦੀ ਗੱਲ ਵੀ ਕਰਦੀਆਂ ਰਹੀਆਂ ਨੇ, ਹੁਣ ਵੀ ਸਰਕਾਰ ਹੈ ਜਿਹੜੀ ਉਹ ਵੀ ਖੇਤੀਬਾੜੀ ਪੋਲਿਸੀ ਬਣਾਉਣ ਦੀ ਗੱਲ ਕਰ ਰਹੀ ਹੈ, ਪਰ ਇਸ ਦੇ ਬਾਵਜੂਦ ਕਈ ਕਿਸਾਨ ਨੇ ਜਿਹੜੇ ਔਰਗੈਨਿਕ ਫਾਰਮਿੰਗ ਕਰਦੇ ਨੇ, ਡਾਇਵਰਸੀਫਿਕੇਸ਼ਨ ਦੀ ਖੇਤੀ ਕਰਦੇ ਨੇ, ਵਿਭਿੰਨਤਾ ਦੀ ਖੇਤੀ ਕਰਦੇ ਨੇ ਅਤੇ ਉਸ ਦੇ ਵਿੱਚ ਮੁਨਾਫਾ ਵੀ ਕਮਾਉਂਦੇ ਨੇ, ਨਾਲ 'ਚ ਨਾਲ ਉਹ ਜਿਹੜੇ ਹੈਗੇ ਖੇਤੀ ਆ ਜਿਹੜੀ ਸਾਡੀ ਧਰਤੀ ਆ ਉਹਨੂੰ ਸੇਵ ਕਰਨ ਦੀ
गल करते हैं ऑरगैनिक खेती दे विच क्योंकि जिहड़े पेस्टिसाइड हुंदे ने वह नहीं पैंदे। तां गल्लबात करदे हां साडे नाल PAU किसान क्लब के प्रधान अमरिंदर सिंह लखोवाल ने, तो उन्होंने गलबात करते हैं किन्ने समय तो ये खेतीबाड़ी जी करते हैं ऑरगैनिक। बाबा जी वाहिगुरू जी का खालसा वाहिगुरू जी की फतेह जी। जिमें मैं गल की एग्रीकल्चर पॉलिसी हो ना होने के बावजूद जोड़ा किसान जिम्मे डाइवर्सीफिकेशन की खेती करते हो, मान लो ऑरगैनिक खेती दे दूसरी खेती नालों की फर्क है, मुनाफा किन्ना क हुंदा है, नुकसान किन्ना क हुंदा है? देखो जो दूजी खेती आप मेन कणक झोने की गल करिए साढ़े को मंडी हैगी है, सरकार अपनी सरकारी मंडी चलती उत्थे आप फसल बेच लैनी है लिमिटेड मुनाफा उन्ना जिन्ना क है रूटीन उन्ना चल रहा है। जो आप गल करनी ऑरगैनिक की, ऑरगैनिक झाड़ अपना घटना है ठीक है ना, हूँ आपको पहला कस्टमर लभना पेगा। इदो पहला पैदावार करिए होंगी जरूरत, पहला कस्टमर की लोड़ ठीक है। जो कस्टमर कहूगा भी हाँ सानू असी चीज दो आह 20 रुपए वाली चीज असी कणक असी 40 रुपए नूं लेण नूं तैयार आ ठीक है, फिर ऑरगैनिक खेती शुरू होगी। ये कंसैप्ट मार्केट नाल थोड़ा जिहा उल्टा चलूगा भी पैदावार करके वेचण नालों पहला वेच के पैदावार की जाऊगी तो यह सिस्टम चलता ऑरगैनिक का। अच्छा पहला कंज्यूमर तुम लभोगे फिर खेती करन दा फायदा है जिहड़ी है ना ठीक है। जे मान लो आपां लाईए तुसीं 5-4.5 किलियां दी खेती करदे हो ऑरगैनिक, इहदे विच की बीजदे हो? साडा जिहड़ा सिस्टम असीं कोशिश करदे हां सब तों पहलां तां जिहड़ी असीं आप कंज्यूम करने चीज़ हरेक फार्मर नूं चाहीदा जिहड़ी आप कंज्यूम करने घट्टो घट्ट उह ऑरगैनिक उन्नी क करन दी कोशिश करे। तां असीं उत्थों ही स्टार्ट कीता है। हुण जे 4-4.5 एकड़ दे विच आपां गल करीए साडे कोल 1.5 एकड़ कणक दा आ, कणक दी जिन्नी भी प्रोड्यूस होणी आ उह साडे कोल अपनी जोगी पूरी होणी आ, अपनी जोगी आ क्योंकि 8-9-10 क्विंटल होणी आ, इन्नी क साडी काम पिंडां दी फैमिली 8-10 क्विंटल कणक लगदी आ ठीक है। उस तों बाद उहदे विच साडे कोल हल्दी आ, हल्दी 1/2 एकड़ असीं करदे आ, साल भर दे विच असीं वेचणी हुंदी आ दुकान ते हैगी आ, उन्नी साडी साल भर दी ਜੋ ਨਿਕਲੇ ਹੁੰਦੀ ਆ ਸੇਵ ਕਰਕੇ ਰੱਖ ਲੈਂਦੇ ਹੋ ਸਾਲ ਭਰ ਚੱਲਦੀ ਆ, ਸਾਲ ਭਰ ਪ੍ਰੋਸੈਸ ਕਰਕੇ ਰੱਖੀ ਜਾਂਦੀ ਆ, ਜਿਉਂ ਜਿਉਂ ਲੋੜ ਪੈਂਦੀ ਉਨੀ ਉਨੀ ਪੀਸ ਪੀਸ ਕੇ ਵੇਚੀ ਜਾਂਦੇ ਆ। ਤੇ ਉਦੋਂ ਅੱਗੇ ਆ ਜਾਂਦੇ ਸਰੋਂ, ਸਰੋਂ ਦੇ ਵਿੱਚ ਆਪਣਾ ਲੋੜ ਤੋਂ ਵੱਧ ਹੁਣ ਸਾਡੇ ਕੋਲ 1 ਏਕੜ ਦੇ ਕਰੀਬ ਸਰੋਂ ਆਏ। ਅੱਛਾ ਸਰੋਂ ਦੇ ਵਿੱਚ ਇਹ ਹੁੰਦਾ ਜਦੋਂ ਲੋੜ ਤੋਂ ਵੱਧ ਗਿਆ ਜਿੰਨਾ ਤੇਲ ਅਸੀਂ ਐਂਡ ਦੇ ਉੱਤੇ, ਜਿਵੇਂ ਹੁਣ ਪਿਛਲੇ ਸਾਲ ਦੀ ਸਾਨੂੰ ਲੱਗਦਾ ਵੀ ਹੁਣ ਸਾਡੇ ਕੋਲ ਸਰੋਂ ਆਉਣ ਵਾਲੀ ਆ, ਹੁਣ ਆ 5-4 ਕੁਇੰਟਲ ਬਚੀ ਆ ਸਰੋਂ, ਅਸੀਂ ਉਹਦਾ ਹੀ ਤੇਲ ਵੇਚਣਾ। ਸਭ ਤੋਂ ਪਹਿਲਾਂ ਆਪਣੇ ਲਈ ਆ ਇਹ, ਸਭ ਤੋਂ ਪਹਿਲਾਂ ਆਪਣੇ ਲਈ ਕਰਦੇ ਹਾਂ ਆਰਗੈਨਿਕ ਖੇਤੀ ਆ ਜਿਹੜੀ ਠੀਕ ਹੈ। ਵੇਚਣ ਦੀ ਗੱਲ ਉਦੋਂ ਬਾਅਦ ਆਉਂਦੀ ਆ ਵੀ ਅਸੀਂ ਵੇਚਣਾ ਵੀ ਆ, ਕਿਉਂਕਿ ਕਸਟਮਰ ਦਾ ਆਪਣਾ ਆਪਾਂ ਵੀ ਖਰੀਦਣੀ ਆ ਚੀਜ਼, ਬਾਜ਼ਾਰ 'ਚੋਂ ਵੀ ਲੈਣੀ ਆ, ਵਰਤਣੀ ਤਾਂ ਹੈ ਹੀ ਆ। ਉਦੋਂ ਅੱਗੇ ਸਾਡੇ ਕੋਲ ਜਿੱਦਾਂ ਸਰੋਂ ਦੇ ਵਿੱਚ ਦੇਖੋਗੇ ਅਸੀਂ 1/2 ਏਕੜ ਦੇ ਵਿੱਚ ਆਹ ਸਰੋਂ ਅਤੇ ਮਟਰ ਇਕੱਠੇ ਲਾਏ ਆ, ਇਹ ਲਾ ਕੇ ਦੇਖਿਆ ਵੀ ਸ਼ਾਇਦ ਉਹਨੂੰ ਜਿਹੜਾ ਝਾੜ ਮਾੜਾ ਮੋਟਾ ਘਟਦਾ ਹੈ ਉਹਨੂੰ ਦੂਜੀ ਨਾਲ ਇੰਟਰਕ੍ਰੋਪ ਹੋਰ ਹੋ ਕੇ ਉਹਨੂੰ ਕਵਰ ਹੋ ਸਕਦਾ ਜਾਂ ਨਹੀਂ ਹੋ ਸਕਦਾ, ਉਹਦੇ ਲਈ ਅਸੀਂ ਕੀਤਾ ਹੈ। ਅੱਛਾ ਐਕਸਪੈਰੀਮੈਂਟ ਕੀਤਾ, ਐਕਸਪੈਰੀਮੈਂਟ ਵਾਂਗੂ ਕੀਤਾ ਹੈ, ਤੇ ਇਹਦੇ ਵਿੱਚ ਵੀ ਅਸੀਂ ਆ ਤੁਹਾਨੂੰ ਦੇਖਦੇ ਹਾਂ ਸਰੋਂ ਬੀਜੀ ਹੋਈ ਹੈ, ਸਰੋਂ ਬੀਜੀ ਹੋਈ ਹੈ ਵਿੱਚ ਇਹਦੇ ਨਾਲ, ਇਹਨੂੰ ਅਸੀਂ ਹੱਲੇ ਪੱਟਣਾ ਨਹੀਂ ਗਾ, ਉਹ ਇਸ ਕਰਕੇ ਆ ਵੀ ਇੱਕ ਤਾਂ ਜਦੋਂ ਅਸੀਂ ਇਹਦੀ ਪ੍ਰੋਸੈਸਿੰਗ ਕਰਨੀ ਆ, ਉਬਾਲਣੀ ਆ ਜਾਂ ਸਾਰਾ ਕੁਝ ਵੀ ਕਰਨਾ, ਸੁਕਾਉਣ ਲਈ ਰੱਖਣਾ, ਉਦੋਂ ਹੀ ਪੱਟਾਂਗੇ ਜਦੋਂ ਮੌਸਮ ਉਹਦੇ ਲਈ ਅਨੁਕੂਲ ਹੋਊਗਾ, ਮਤਲਬ ਅਪ੍ਰੈਲ ਤੋਂ ਬਾਅਦ ਠੀਕ ਹੈ, ਕਣਕ ਦਾ ਕੰਮ ਨਿਬੇੜ ਗਿਆ। ਅੱਛਾ ਫਿਰ ਇਹ ਯਾਨੀ ਕਿ ਵਿੱਚ ਪਈ ਪਈ ਖਰਾਬ ਨਹੀਂ ਹੁੰਦੀ? ਨਹੀਂ, ਵਿੱਚ ਪਈ ਮਿੱਟੀ 'ਚ ਨਹੀਂ ਖਰਾਬ, ਮਿੱਟੀ 'ਚ ਖਰਾਬ ਨਹੀਂ ਹੁੰਦੀ, ਮਿੱਟੀ ਖਰਾਬ ਨਹੀਂ ਹੁੰਦੀ। ਜਦੋਂ ਉਹਨੂੰ ਪੱਟਾਂਗੇ ਉਦੋਂ ਸਰੋਂ ਵੱਢ ਕੇ ਫਿਰ ਪੱਟਾਂਗੇ ਇਹਨੂੰ, ਨਾਲ ਸਰੋਂ ਦੀ ਕ੍ਰੋਪ ਹੋ ਜੂਗੀ। ਇਦੋਂ ਪਹਿਲਾਂ ਇਸ ਦੇ ਵਿੱਚ ਹੀ ਅਸੀਂ ਮੱਕੀ ਬੀਜੀ ਹੋਈ ਸੀ ਨਾਲ ਠੀਕ, ਜਦੋਂ ਅਸੀਂ ਇਹ ਬੀਜੀ ਆ ਅਪ੍ਰੈਲ ਦੇ ਵਿੱਚ ਆਪਣੀ ਸਰੋਂ ਹਲਦੀ, ਹਾਂਜੀ, ਅਸੀਂ ਉਦੋਂ ਨਾਲ ਮੱਕੀ ਵੀ ਬੀਜਦੀ ਸੀ ਠੀਕ। ਜਦੋਂ ਇਹ ਜੰਮੀ ਵੱਡੀ ਹੋਈ ਸ਼ੁਰੂ ਹੋਈ ਉਦੋਂ ਮੱਕੀ 60 ਮੱਕੀ ਸੀਗੀ, ਉਹ 60 ਦਿਨ 'ਚ ਵੱਢੀ ਗਈ, ਜਦੋਂ ਇਹ ਜੰਮੀ ਦੇ ਚੱਲ ਗਈ। ਅੱਛਾ ਹੁਣ ਅਸੀਂ ਜਦੋਂ ਸੁੱਕਣ ਲੱਗੀ ਉਹਦੇ 'ਤੇ ਛਿੱਟਾ ਦਿੱਤਾ ਆ ਸਰੋਂ, ਹੁਣ ਸਰੋਂ ਕੁਛ ਹੋ ਜੂਗੀ। ਚਲੋ ਇਹ ਨਹੀਂ ਹੁੰਦਾ ਵੀ ਇੰਟਰਕ੍ਰੋਪ ਦਾ ਦੂਜੀ ਦਾ ਕ੍ਰੋਪ ਦਾ ਮਤਲਬ ਇੰਨਾ ਕੀ ਆ ਵੀ ਕੁਛ ਨਾ ਕੁਛ ਕੁਛ ਨਾ ਕੁਛ ਬਚਤ ਹੋਵੇ, ਹੈ ਨਾ, ਜਿੰਨਾ ਖਰਚੇ ਹੋਇਆ ਘੱਟੋ ਘੱਟ ਉਹ ਨਿਕਲਣ ਜਿਹੜੀ ਮੇਨ ਕ੍ਰੋਪ 'ਚੋਂ, ਜਿੰਨਾ ਕੁ ਝੜ ਘਟਣਾ। ਤਾਂ ਇਹਦੇ ਨਾਲ ਤੁਸੀਂ ਗੰਨਾ ਵੀ ਲਾਇਆ, ਇਹ ਆਪਣੇ ਯੁੱਗ ਗਈ ਆ, ਬਸ ਇਹ ਆਪਣੇ ਯੁੱਗ ਗਈ ਹੈ, ਬਿਲਕੁਲ ਠੀਕ ਹੈ, ਇਹ ਆਪਣੇ ਲਈ ਹੁੰਦਾ ਵੀ ਉਨਾ ਕੁ ਅਸੀਂ ਨਿਕਲ ਜੂਗਾ ਉਨਾ ਕੁ ਘੱਟੋ ਘੱਟ ਆਪਣੇ ਯੁੱਗ ਔਰਗੈਨਿਕ ਹੋ ਜਾਵੇ, ਔਰਗੈਨਿਕ ਹੋ ਜਾਵੇ, ਬਿਲਕੁਲ। ਤਾਂ ਇਹਦੇ ਨਾਲ ਜਿਵੇਂ ਆਪਾਂ ਲਾਈਏ ਉਹ ਪਰਲੀ ਸਾਈਡ ਵੀ ਤੁਸੀਂ ਸਬਜ਼ੀਆਂ ਵੀ ਲਾਈਆਂ ਨੇ? ਹਾਂਜੀ, ਸਾਡੇ ਕੋਲ 1 ਏਕੜ ਦੇ ਵਿੱਚ ਸਬਜ਼ੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਆਪਣੀ ਖਪਤ ਤੋਂ ਬਾਅਦ ਬਾਕੀ ਰੂਟੀਨ ਦੇ ਵਿੱਚ ਇੱਥੇ ਵੀ ਇੱਥੇ ਰਿਟੇਲ 'ਚ ਵੀ ਸੇਲ ਕਰਦੇ ਹਾਂ, ਅਤੇ ਮੰਡੀ ਜਿੰਨੀ ਵੱਧਦੀ ਆ ਮੰਡੀ ਦੇ ਵਿੱਚ ਉਹਦੇ ਸਬਜ਼ੀ ਦੇ ਵਿੱਚ ਸਾਨੂੰ ਇਹ ਨਹੀਂ ਵੀ ਸਪੈਸ਼ਲ ਮੰਡੀ 'ਚ ਅਲੱਗ ਰੇਟ ਮਿਲ ਜਾਂਦਾ, ਮੰਡੀ ਦੇ ਰੇਟ 'ਤੇ ਜਾਂਦਾ ਹੈ, ਪਰ ਫਿਰ ਵੀ ਚਲੋ ਇਹ ਆ ਵੀ ਆਪਣੀ ਖਪਤ ਤੋਂ ਬਾਅਦ ਜਿੰਨਾ ਬਚਦਾ ਉਹ ਠੀਕ ਆ। ਅੱਛਾ, ਹੁੰਦਾ ਔਰਗੈਨਿਕ ਹੀ ਆ ਸਾਰੀ ਸਬਜ਼ੀ ਵੀ? ਔਰਗੈਨਿਕ ਵੀ ਔਰਗੈਨਿਕ ਹੀ ਆ ਠੀਕ ਆ, ਪੱਠੇ ਨੇ ਉਹ ਵੀ ਔਰਗੈਨਿਕ, ਸਬਜ਼ੀ ਵੀ ਆ ਜਾਂਦੀ ਆ ਇਹ, ਅਤੇ ਇੱਦੋਂ ਅੱਗੇ ਜੌਂ ਵਗੈਰਾ ਆਪਦੇ ਖਾਣ ਲਈ ਨੇ, ਇੱਧਰ ਛੋਲੇ ਵਗੈਰਾ ਲੱਗੇ ਹੋਏ ਨੇ, ਅੱਛਾ, ਉਹ ਆਪਣੇ ਖਾਣ ਲਈ ਨੇ ਠੀਕ ਹੈ। ਉਹਦੇ ਵਿੱਚੋਂ ਜਿਹੜਾ ਬਚੂਗਾ ਜਿੰਨੀ ਚੀਜ਼ ਰਿਸ਼ਤੇਦਾਰ ਨੇ ਕੁਛ ਆਂਢੀ ਗੁਆਂਢੀ ਜਾਣ ਪਛਾਣ ਜਿੰਨੇ ਹੁੰਦੇ ਕਿ ਅਸੀਂ ਉਨੇ ਕੁ ਸੇਲ ਕਰ ਦਿੰਦੇ ਹਾਂ ਠੀਕ ਹੈ ਜੀ। ਜਿਵੇਂ ਆਪਾਂ ਲਾਈਏ ਕਿਸਾਨ ਨੂੰ ਡਾਇਵਰਸੀਫਿਕੇਸ਼ਨ ਵਾਸਤੇ ਤਾਂ ਹਰ ਸਰਕਾਰ ਕਹਿੰਦੀ ਆ ਵਿਭਿੰਨਤਾ ਦੀ ਖੇਤੀ ਕਰੋ, ਪਰ ਜਿਹੜੀ ਖੇਤੀਬਾੜੀ ਨੀਤੀ ਆ ਉਹ ਹੁਣ ਤੱਕ ਨਹੀਂ ਜਾਣੀ ਕਿ ਬਣ ਸਕੀ, ਹੈ ਨਾ। ਤਾਂ ਮਤਲਬ ਕਿਸਾਨ ਕਿਵੇਂ ਆਪਣੇ ਆਪ ਨੂੰ ਚੇਂਜ ਕਰ ਸਕਦਾ ਸਮੇਂ ਦੇ ਹਿਸਾਬ ਨਾਲ? ਪੰਜਾਬ ਦੇ ਵਿੱਚ ਜੇ ਤੁਸੀਂ ਦੇਖੋ ਅੱਜ ਦੀ ਡੇਟ ਦੇ ਵਿੱਚ ਕਣਕ ਤੇ ਝੋਨੇ ਤੋਂ ਇਲਾਵਾ ਦਾਲਾਂ ਸਾਰੀਆਂ ਬਾਹਰੋਂ ਆ ਰਹੀਆਂ ਨੇ, ਹਾਂ ਠੀਕ ਆ,
तेल सारे बाहरों आ रहे हैं, मेन जिहड़े अपने खाण पीण दे विच तीन चार चीज़ां इही यूज़ सब्जी दी आपां गल करिए सब्जी चलो अपनी इत्थे प्रोडक्शन हुंदी आ पर उहदे विच वी सीजनली सब्जी हुंदी आ ज़्यादा जिहड़ी ऑफ सीजन दी अगे पिछे सब्जियां ने उह वी दूजियां स्टेटां तों इत्थे आउंदियां ने। हाँ जी, हुण जे आपां कोशिश करिए वी जिहड़ी अपनी खपत दी चीज इत्थे पैदा कर लिए डिवर्सिफिकेशन तो अपने आप आ जाणी है। पर हुण उहदे विच प्रॉब्लम जिहड़ी आउंदी आ हुंदी आ कि रेट दी। फार्मर नूं जे हुण ਦਾਲਾਂ ਕਿਉਂ ਨਹੀਂ ਲਾਉਂਦਾ ਹੈਗਾ ਉਹ ਇਸ ਕਰਕੇ ਲਾਉਂਦਾ ਕਿਉਂਕਿ ਦਾਲ ਜੇ ਹੁਣ ਉਹ 60-70 ਰੁਪਏ ਵੇਚਦਾ ਆ ਤਾਂ ਉਹਨੂੰ ਝੋਨੇ ਦੇ ਬਰਾਬਰ ਦੇ ਪੈਸੇ ਨਹੀਂ ਮਿਲਦੇ। ਅੱਛਾ, ਲੋੜ ਹੈਗੀ ਆ ਵੀ ਆਪਾਂ ਉਹ ਕੁਛ ਕਸਟਮਰ ਜਿਹੜੇ ਸੁਹਿਰਦ ਕਸਟਮਰ ਨੇ ਜਿਹੜੇ ਚਾਹੁੰਦੇ ਨੇ ਜਿਨ੍ਹਾਂ ਨੂੰ ਪਤਾ ਵੀ ਸਾਨੂੰ ਪੰਜਾਬ ਦੀ ਧਰਤੀ ਦੀ ਤੇ ਆਪਾਂ ਖੇਤੀ ਦੀ ਗੱਲ ਬਚਾਉਣੀ ਆ ਤਾਂ ਕੋਸ਼ਿਸ਼ ਇਹ ਹੋਣੀ ਚਾਹੀਦੀ ਵੀ ਜਿਹੜੇ ਫਾਰਮਰ ਲੱਗੇ ਹੋਏ ਨੇ ਔਰਗੈਨਿਕ ਫਾਰਮਿੰਗ ਕਰਦੇ ਆ ਅਸੀਂ ਡਾਇਰੈਕਟ ਉਹਨਾਂ ਤੋਂ ਲਈਏ। ਅੱਛਾ, ਤੇ ਲੈਣ ਦੇ ਨਾਲ ਜਾਂ ਕੋਸ਼ਿਸ਼ ਕਰੀਏ ਵੀ ਉਹ ਰੇਟ ਵੀ ਵੱਧ ਦੇਣਾ ਪਵੇ ਤਾਂ ਕੋਈ ਫਰਕ ਨਹੀਂ ਪੈਂਦਾ। ਜੇ ਹੁਣ ਤੁਸੀਂ ਇੱਕ ਸਾਲ ਦੇ ਵਿੱਚ 10 ਕਿਲੋ ਦਾਲ ਯੂਜ਼ ਕੀਤੀ, ਇੱਕ ਫੈਮਿਲੀ ਇਦੋਂ ਵੱਧ ਦਾਲ ਨਹੀਂ ਖਾ ਸਕਦੀ 10 ਕਿਲੋ ਤੋਂ ਸਾਲ ਦੀ, 10 ਕਿਲੋ ਦਾਲ ਯੂਜ਼ ਕੀਤੀ ਤੇ ਜਿਹੜੀ 100 ਰੁਪਏ ਤੁਹਾਨੂੰ ਆਮ ਮਿਲਦੀ ਆ ਜੇ ਤੁਸੀਂ 150-150 ਦੇ ਦੋਗੇ ਤਾਂ 10 ਕਿਲੋ ਦਾ 500 ਰੁਪਏ ਫਰਕ ਪਿਆ। ਉਹ ਕਿਉਂਕਿ ਫਿਰ ਉਹਦੇ ਨਾਲ ਇਹ ਵੀ ਹੋ ਜਾਊਗਾ ਜਿਹੜੀਆਂ ਆਪਾਂ ਦਵਾਈਆਂ ਖਾਂਦੇ ਆ ਬਿਲਕੁਲ ਉਹ ਵੀ ਖਰਚਾ ਘਟਣਾ, ਉਹ ਤਾਂ 10 ਗੁਣਾ ਵੱਧ ਹੁੰਦਾ ਹੈ ਨਾ ਦਵਾਈਆਂ ਵਾਲਾ ਪੈਸਟੀਸਾਈਡ ਖਾ ਕੇ। ਕੋਸ਼ਿਸ਼ ਹੁੰਦੀ ਹੈ ਲੋਕਲ ਖਾਈਏ, ਜਿਹੜੇ ਅਸੀਂ ਇਨਵਾਇਰਮੈਂਟ ਦੇ ਵਿੱਚ ਰਹਿੰਦੇ ਆ ਜਿਹੜੀ ਉਸ ਇਨਵਾਇਰਮੈਂਟ ਦੇ ਵਿੱਚ ਚੀਜ਼ ਰੱਬ ਨੇ ਪੈਦਾ ਕੀਤੀ ਆ। ਹਾਂਜੀ, ਉਹਦਾ ਹੀ ਹੁੰਦਾ ਹੈ ਵੀ ਉਹ ਖਾਵਾਂਗੇ ਤਾਂ ਆਪਣੇ ਲਈ ਜ਼ਿਆਦਾ ਫਾਇਦੇਮੰਦ ਹੈ ਕਿਉਂਕਿ ਉਹ ਸਾਰੇ ਇਨਵਾਇਰਮੈਂਟ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ ਆਪਾਂ ਨੂੰ ਮੌਸਮੀ ਤਬਦੀਲੀ ਵਗੈਰਾ ਨਾਲ, ਹਾਂਜੀ ਉਹ ਫਸਲ ਨੇ ਵੀ ਉਹ ਚੀਜ਼ਾਂ ਝੱਲੀਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਉਦਾਂ ਦੇ ਤੱਤ ਹੁੰਦੇ ਆ ਵੀ ਮੈਂ ਇਹਨੂੰ ਕਿੱਦਾਂ ਸਹਿਣਾ ਆ, ਠੰਡ ਨੂੰ ਕਿੱਦਾਂ ਸਹਿਣਾ, ਗਰਮੀ ਨੂੰ ਕਿੱਦਾਂ ਸਹਿਣਾ, ਉਹ ਫਸਲਾਂ ਦੇ ਵਿੱਚ ਵੀ ਉਹੀ ਆਉਂਦੇ ਨੇ ਤੇ ਆਪਣੇ ਸਰੀਰ ਨੂੰ ਵੀ ਉਹਨਾਂ ਚੀਜ਼ਾਂ ਦੀ ਲੋੜ ਹੁੰਦੀ ਆ। ਹੁਣ ਜਿਹੜੇ ਆਪਣੇ ਕੱਦ ਕਾਠ ਨੇ, ਜਿਹੜੇ ਆਪਣੇ ਸਰੀਰ ਨੇ, ਕਿਸੇ ਵੀ ਰੀਜ਼ਨ 'ਚ ਆਪਾਂ ਚੱਲ ਜਾਈਏ ਉਹ ਉੱਥੋਂ ਦੀ ਧਰਤੀ ਦੇ ਹਿਸਾਬ ਨਾਲ ਹੀ ਹੁੰਦੇ ਨੇ, ਉਹ ਧਰਤੀ ਕੀ ਦੇ ਰਹੀ ਹੈ ਪੈਦਾ ਕਰਕੇ। ਸਾਫ਼ ਸੁਥਰਾ ਵਾਤਾਵਰਨ ਹਿਮਾਚਲ 'ਚ ਵੀ ਆ, ਪਹਾੜੀਆਂ ਹਿਮਾਚਲ 'ਚ ਵੀ ਨੇ, ਸਾਫ਼ ਸੁਥਰਾ ਵਾਤਾਵਰਨ ਪਹਾੜੀਆਂ ਜੰਮੂ ਕਸ਼ਮੀਰ 'ਚ ਵੀ ਨੇ। ਜਦੋਂ ਤੁਸੀਂ ਉਹਨਾਂ ਦੇ ਹੱਥ ਕੱਦ ਕਾਠ ਤੇ ਹਾਈਟ ਪਰਸਨੈਲਿਟੀਆਂ ਦੇਖੋਗੇ ਉਹ ਜਿਹੜਾ ਡਿਫਰੈਂਸ ਹੈਗਾ ਉਹ ਤੁਹਾਡੀ ਜ਼ਮੀਨ ਦਾ। ਠੀਕ ਹੈ, ਹੁਣ ਕੋਸ਼ਿਸ਼ ਕਰਦੇ ਆ ਲੋਕ ਵੀ MP ਤੋਂ ਲਿਆ ਕੇ ਕਣਕ ਲੈ ਕੇ ਆਉਣ ਕੇ ਇੱਥੇ ਕੰਜ਼ਿਊਮ ਕਰਦੇ ਆ, ਹਾਂਜੀ ਉਹਦੀ ਬਜਾਏ ਜੇ ਇੱਥੇ ਵਾਲੀ ਔਰਗੈਨਿਕ ਨਾਲ ਉਹ ਕੰਪੀਟ ਕਰਕੇ ਦੇਖੀਏ ਤਾਂ ਇੱਥੇ ਵਾਲੀ ਔਰਗੈਨਿਕ ਜ਼ਿਆਦਾ ਬੈਟਰ ਉੱਥੇ ਵਾਲੀ ਨਾਲ, ਕਿਉਂਕਿ MP ਵਗੈਰਾ ਦੇ ਵਿੱਚ ਸਿਰਫ ਨਾਮ ਹੀ ਜ਼ਰੂਰ ਚੱਲਦਾ, ਹਾਂਜੀ ਪ੍ਰਚਾਰ ਜ਼ਿਆਦਾ ਆ, ਉੱਥੇ ਵੀ ਉਨੇ ਹੀ ਪੈਸਟੀਸਾਈਡ ਇਨਸੈਕਟੀਸਾਈਡ ਯੂਜ਼ ਹੁੰਦੇ ਨੇ। ਪੈਸਟੀਸਾਈਡ ਤੇ ਖਾਦਾਂ ਨਾਲ ਸਭ ਤੋਂ ਵੱਧ ਜਿਹੜੀ ਜ਼ਿਆਦਾ ਖਤਰਨਾਕ ਚੀਜ਼ ਆ ਉਹ ਹੈਗਾ ਹਰਬੀ ਸਾਈਡ, ਜਿਹੜਾ ਨਦੀਨ ਮਾਰਨ ਲਈ ਸਪਰੇਅ ਕਰਦੇ ਨੇ ਉਹ ਕਿਸੇ ਵੀ ਤਰ੍ਹਾਂ ਦੀ ਹੋਵੇ। ਹੁਣ ਕਣਕ ਦੇ ਵਿੱਚ ਸਪਰੇਆਂ ਹੁੰਦੀਆਂ ਨੇ ਨਦੀਨ ਮਾਰਨ ਦੇ, ਗੁੱਲੀ ਡੰਡੇ ਦੇ ਲਈ ਕੁਝ ਸਪਰੇਆਂ ਇਹੀਆਂ ਜੀਆਂ ਨੇ, 6 ਮਹੀਨੇ ਕਣਕ ਖੜੀ ਆ ਉਦੋਂ ਬਾਅਦ ਤੁਸੀਂ ਬਹਾਈ ਕੀਤੀ ਉਦੋਂ ਬਾਅਦ ਚਾਰਾ ਵਗੈਰਾ ਲਈ ਫਸਲ ਬੀਜਦੇ ਹੋ ਉਹ ਜੰਮੇ ਆਉਂਦੀ ਆ, ਜਿਸ ਦਿਨ ਉਹਨੂੰ ਪਾਣੀ ਲਾਉਣਾ ਉਹ ਫਸਲ ਖਤਮ ਹੋ ਜਾਂਦੀ ਆ, ਤੇ 6 ਮਹੀਨੇ ਬਾਅਦ ਵੀ ਉਹਨਾਂ ਚੀਜ਼ਾਂ ਦਾ ਇੰਨਾ ਜ਼ਿਆਦਾ ਅਸਰ ਰਹਿੰਦਾ, ਕਿਉਂਕਿ ਜੇ ਯੂਰੀਆ ਵੀ ਪਾਇਆ ਯੂਰੀਆ ਵੀ ਉੱਡ ਜਾਂਦਾ, ਖਤਮ ਹੋ ਜਾਂਦਾ, ਕੁਛ ਧਰਤੀ ਚੱਲਿਆ ਕੁਛ ਹਵਾ 'ਚ ਉੱਡ ਗਿਆ, ਤੇ ਜਿਹੜੀਆਂ ਉਹ ਹਰਬੀਸਾਈਡਸ ਨੇ ਨਦੀਨ ਵਾਲੀਆਂ ਨੇ ਉਹ ਜ਼ਿਆਦਾ ਖਤਰਨਾਕ ਨੇ ਪੈਸਟੀਸਾਈਡ ਤੇ ਦੂਜੀਆਂ ਖਾਦਾਂ ਨਾਲੋਂ ਵੀ ਜ਼ਿਆਦਾ। ਅੱਛਾ, ਤੇ ਹੁਣ MP ਵਗੈਰਾ ਦੀ ਗੱਲ ਕਰੀਏ ਉੱਥੇ ਵੀ ਪ੍ਰੋਬਲਮ ਤਾਂ ਹੈਗੀ ਆ, ਵੀਡਸ ਤਾਂ ਹੁੰਦੇ ਹੀ ਨੇ, ਸਪਰੇਆਂ ਤਾਂ ਉੱਥੇ ਵੀ ਹੁੰਦੀਆਂ ਨੇ, ਤੇ ਉੱਥੇ ਵਾਲੀ ਕਣਕ ਲੈਣ ਕੇ ਖਾਣ ਨਾਲੋਂ ਇੱਥੇ ਜਿਹੜੇ ਔਰਗੈਨਿਕ ਫਾਰਮਰਸ ਹੈਗੇ ਨੇ ਕਰਦੇ ਉਹਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦੀ ਬਾਂਹ ਫੜੀ ਜਾਵੇ ਤਾਂ ਕਸਟਮਰ ਲਈ ਵੀ ਫਾਇਦੇਮੰਦ ਆ, ਪੰਜਾਬ ਲਈ ਵੀ ਫਾਇਦੇਮੰਦ ਆ, ਪੰਜਾਬ ਦਾ ਪੈਸਾ ਪੰਜਾਬ 'ਚ ਰਹੂਗਾ। ਤਾਂ ਜਿਵੇਂ ਮੰਨ ਲਓ ਜਿਹੜੇ ਕਿਸਾਨ ਨੇ ਹੁਣ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਖੇਤੀ ਸੰਕਟ ਆ ਪੰਜਾਬ ਦੇ ਵਿੱਚ, ਜਿਵੇਂ ਮੰਨ ਲਓ ਕਿਸਾਨਾਂ ਦੇ ਸਿਰ ਕਰਜ਼ਾ, ਮੰਨ ਲਓ ਉਹ ਕਰਜ਼ੇ ਦੀ ਪਾਲਿਸੀ ਮੰਨ ਲਓ ਸਰਕਾਰਾਂ ਵੀ ਕਹਿੰਦੀਆਂ ਨੇ ਮਾਫ਼ ਕਰ ਦਾਂਗੇ ਤਾਂ ਹੁੰਦੇ ਤਾਂ ਹੈ ਨਹੀਂ ਮਾਫ਼, ਹੈ ਨਾ, ਕਈਆਂ ਦੇ ਹੋ ਜਾਂਦੇ ਨੇ ਜਿਹੜੇ ਨੇੜੇ ਹੁੰਦੇ ਨੇ, ਤਾਂ ਇਹ ਚੀਜ਼ ਕਿਵੇਂ ਹੋ ਸਕਦੀ ਆ? ਜਿਵੇਂ ਮੰਨ ਲਓ ਇੱਕ ਆਮ ਕਿਸਾਨ ਆ ਜਿਹੜਾ 2-4-5 ਕਿੱਲੇ ਵਾਲਾ ਕਿਸਾਨ ਆ, ਉਹ ਤਾਂ ਇਸ ਚੀਜ਼ ਬਾਰੇ ਸੋਚ ਵੀ ਨਹੀਂ ਸਕਦਾ, ਕਿਉਂਕਿ ਮੰਨ ਲਓ ਜੇ ਇਹ ਚੀਜ਼ ਕਰੂਗਾ, ਤੁਸੀਂ ਕਹਿੰਦੇ ਹੋ ਪਹਿਲਾਂ ਕੰਜ਼ਿਊਮਰ ਲੱਭਣਾ ਪਊਗਾ, ਕੰਜ਼ਿਊਮਰ ਲੱਭੇ ਨਾ ਫਿਰ ਇਹ ਇੱਧਰ ਨੂੰ ਆਊਗਾ ਕਿਵੇਂ ਕਿਸਾਨ? ਦੇਖੋ ਉਹ ਸਾਰਾ ਕੁਛ ਹੀ ਆ ਇਹਦੇ 'ਚ ਨਾ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਇੱਕ ਕਿਸਾਨਾਂ ਵੱਲੋਂ ਕੁਛ ਹੱਟਾਂ ਖੁੱਲ੍ਹੀਆਂ ਜਾਣ ਬਲੋਕ ਲੈਵਲ ਦੇ ਉੱਤੇ, ਕਿਸਾਨ ਹੱਟ ਕਹਿ ਦਿੰਦੇ ਜਿਹਨੂੰ ਆਪਾਂ, ਹੁਣ ਕਈ ਚੱਲ ਵੀ ਰਹੀਆਂ ਨੇ ਕਾਂ ਜਾਂ ਬਿਨਾਂ ਅੱਗੇ ਫੇਲ ਵੀ ਹੈਗੀਆਂ ਨੇ, ਪਰ ਉਹਦੇ ਲਈ ਕੋਸ਼ਿਸ਼ਾਂ ਤਾਂ ਉੱਦਾਂ ਹੀ ਕਰਨੀਆਂ ਪੈਣਗੀਆਂ, ਰਸਤਾ ਇੱਕੋ ਹੀ ਆ ਉੱਥੇ ਉਸ ਬਲੋਕ ਦੇ ਕਿਸਾਨਾਂ ਦੀਆਂ ਫਸਲਾਂ ਪਈਆਂ ਹੁਣ ਤਾਂ ਕਿ ਉਹਨੂੰ ਵਾਰ ਵਾਰ ਜਾ ਕੇ ਨਾ ਵੇਚਣਾ ਪਵੇ, ਜਿਹੜਾ ਕਸਟਮਰ ਨੂੰ ਲੱਗਦਾ ਵੀ ਮੈਂ ਵਧੀਆ ਤੇ ਪੰਜਾਬ ਦੇ ਚੀਜ਼ ਖਾਣੀ ਆ ਉਹ ਉਹਨਾਂ ਹੱਟਾਂ ਤੋਂ ਕਿਸਾਨ ਹੱਟਾਂ ਤੋਂ ਲੈ ਕੇ ਚੀਜ਼ ਖਾਈ ਜਾਵੇ, ਉਹਨਾਂ ਨੂੰ ਪ੍ਰਬੰਧ ਕਿੱਦਾਂ ਕਰਨਾ ਉਹ ਕੋਆਪਰੇਟਿਵ ਸਿਸਟਮ ਦੇ ਨਾਲ ਹੋਊਗਾ, ਵੀ ਆਪਾਂ ਜਿਹੜੇ 50 ਕਿਸਾਨ ਹੈਗੇ ਨੇ ਕੰਮ ਕਰਦੇ ਆ ਉਹ 50 ਆਪਣਾ ਆਪਣਾ ਸ਼ੇਅਰ ਕੁਛ ਪਰਸੈਂਟ ਦੇ ਕੇ ਉੱਥੇ ਇੱਕ ਬੰਦਾ ਰੱਖਿਆ ਹੋਇਆ, ਮਤਲਬ ਉਹ ਸਾਰਾ ਕੁਛ ਉੱਦਾਂ ਪ੍ਰਬੰਧ ਕਰਕੇ ਚੱਲਣਾ ਪਊਗਾ। ਯਾਨੀ ਕਿ ਕਿਸਾਨ ਨੂੰ ਤੁਹਾਡਾ ਕਹਿਣ ਦਾ ਭਾਵ ਆਇਆ ਵੀ ਕਿਸਾਨ ਨੂੰ ਆਪ ਤੱਕੜੀ ਚੱਕਣੀ ਪਊਗੀ, ਆਪ ਬਹਿਣਾ ਪਊਗਾ ਦੁਕਾਨਦਾਰ ਬਣ ਕੇ, ਜਾਂ ਬਹਿਣਾ ਪਊਗਾ ਜਾਂ ਕਿਸੇ ਨੂੰ ਬਿਠਾਉਣਾ ਪਊਗਾ, ਬਿਠਾਉਣਾ ਪਊਗਾ ਕਿਸੇ ਨੂੰ, ਕਿਉਂਕਿ ਹੁਣ ਇੰਨੇ ਜ਼ਿਆਦਾ ਵੀ ਸਾਰੇ ਕਿਸਾਨ ਵੀ ਉਹ ਕੰਮ ਨਹੀਂ ਕਰ ਸਕਦੇ। ਹੁਣ ਦੂਜੀ ਗੱਲ ਇਹ ਹੁੰਦੀ ਆ ਵੀ ਸਬਜ਼ੀ ਵਾਲਾ ਕੰਮ ਤਾਂ ਚਲੋ ਫਰੈਸ਼ ਵੇਚਣੀ ਆ, ਉਹ ਤਾਂ
बेची जा सकते हुण दालां बेचण दे लई जां सरों का तेल बेचण दे लई जां होर चीज़ां बेचण दे लई किसान नहीं बैठ सकता उन्ना ज़्यादा उन्नी उन्ना ज़्यादा मार्जिन भी नहीं आना उहदे लई उही हल आ ठीक है ना जिहड़ा आपां कहिंदे आ वी दुकान वाला किसान हट वाला उहदे नाल ही चलना सिस्टम इह तां जिवें दालां भी तुसीं कहा उहदे नाल नाल हुण तां दुध दे विच वी जिवें मान लो तुसीं घिओ भी आ ਘਿਓ ਦੇ ਵਿੱਚ ਵੀ ਜਿਹੜਾ ਪੈਸਟੀਸਾਈਡ ਦਾ ਅਸਰ ਆ ਉਹਦੇ ਅੰਸ਼ ਨੇ ਜਿਹੜੇ ਆਉਣ ਲੱਗ ਗਏ ਇਹ ਹੌਲੀ ਹੌਲੀ ਫਿਰ ਘਟੂਗਾ ਕਿਵੇਂ ਇਹ ਚੀਜ਼ਾਂ ਜਿਹੜੀਆਂ ਜਿਵੇਂ ਮੰਨ ਲਓ ਇੰਨਾ ਸੋਧਣ ਤੋਂ ਬਾਅਦ ਵੀ ਉਹਦੇ ਵਿੱਚ ਜਿਹੜੀਆਂ ਇਹ ਅੰਸ਼ ਆਉਂਦੇ ਨੇ ਉਹਦੇ ਕਰਕੇ ਨਹੀਂ ਆ ਰਹੀਆਂ ਹੈਗੇ ਜਿਹੜੇ ਅੰਸ਼ ਆ ਰਹੇ ਨੇ ਉਹ ਡੁਪਲੀਕੇਸੇ ਅਡਲਟਰੇਸ਼ਨ ਕਰਕੇ ਆ ਰਹੇ ਨੇ ਅੱਛਾ ਇਹ ਨਹੀਂ ਹੈਗਾ ਵੀ ਜ਼ਮੀਨ ਕਰਕੇ ਜੋ ਕੁਛ ਪਰਸੈਂਟ ਜਿਹੜੇ ਆ ਰਹੇ ਨੇ ਹਾਲਾਂਕਿ ਜੇ ਤੁਸੀਂ ਯੂਨੀਵਰਸਿਟੀ ਦੇ ਸਿਫਾਰਿਸ਼ਾਂ ਮੁਤਾਬਕ ਆਪਾਂ ਖਾਦਾ ਯੂਜ਼ ਕਰੀਏ ਉਹਦੇ ਵੀ ਛੇਤੀ ਕਿਤੇ ਰੈਜ਼ੀਡਿਊ ਨਹੀਂ ਆਉਂਦੇ ਅੱਛਾ ਬਹੁਤ ਘੱਟ ਚਾਂਸ ਹੁੰਦੇ ਨੇ ਰੈਜ਼ੀਡਿਊ ਆਉਣ ਦੇ ਉਹਦੇ ਵੀ ਜਿਹਦੇ 'ਚ ਆਪਾਂ ਖਾਦਾਂ ਪਾਈਆਂ ਵੀ ਹੋਈਆਂ ਨੇ ਠੀਕ ਹੈ ਅਤੇ ਜੇ ਨਹੀਂ ਪਾਈਆਂ ਉਹਦੇ ਤਾਂ ਫਿਰ ਆਉਣੇ ਕੀ ਨੇ ਪਰ ਜਿਹੜੀ ਹੁਣ ਚੀਜ਼ਾਂ ਦੇ ਵਿੱਚ ਦਿੱਕਤ ਆ ਰਹੀ ਆ ਹੁਣ ਸਾਰੇ ਦੇ ਵਿੱਚ ਡੁਪਲੀਕੇਟ ਤੁਹਾਨੂੰ ਦੁੱਧ ਕਿੰਨਾ ਆ ਨਕਲੀ ਦੁੱਧ ਚੱਲ ਰਿਹਾ ਸਾਰਾ ਸ਼ਹਿਦ ਦੇ ਵਿੱਚ ਸਾਰਾ ਕੌਰਨ ਸਿਰਪ ਮਿਲ ਕੇ ਮਿਕਸ ਹੋ ਕੇ ਵਿਕ ਰਿਹਾ ਹੈਗਾ ਮਹਿੰਗੇ ਭਾਅ ਦੇ ਉੱਤੇ ਜਿਹੜੀ ਉਹ ਮਿਕਸਿੰਗ ਆ ਦੂਜੀਆਂ ਚੀਜ਼ਾਂ ਦੀ ਮਿਕਸਿੰਗ ਅਡਲਟਰੇਸ਼ਨ ਜਿਹੜੀ ਆ ਰਹੀ ਆ ਸਭ ਤੋਂ ਵੱਡਾ ਦੁੱਖ ਉਹੀ ਆ ਅੱਛਾ ਰੇਟ ਦੇ ਜ਼ਿਆਦਾ ਘੱਟ ਰਹਿਣ ਦਾ ਕਾਰਨ ਦੇ ਫਾਰਮਰ ਦੇ ਘੱਟ 'ਚ ਜਾਣ ਦਾ ਕਾਰਨ ਵੀ ਅਡਲਟਰੇਸ਼ਨ ਆ ਹੁਣ ਦੁੱਧ ਦੇ ਤੁਸੀਂ ਫਰੈਸ਼ ਦੀ ਗੱਲ ਕਰੋਗੇ ਤੁਹਾਨੂੰ 100 ਰੁਪਏ ਵੀ ਮਿਲਣਾ ਨਹੀਂ ਗਾ ਕਿਉਂਕਿ ਹਰੇਕ ਪਿੰਡ ਦੇ ਵਿੱਚ ਆਪਣੇ ਪਿੰਡ ਦੀ ਖਪਤ ਪੂਰੀ ਕਰਨ ਲਈ ਦੁੱਧ ਹੈ ਨਹੀਂ ਕਿਉਂਕਿ ਪਿੰਡਾਂ ਦੇ ਵਿੱਚ ਉਹਨਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਆਮ ਜਿਹੜੇ ਲੋਕ ਨੇ ਉਹਨਾਂ ਦੇ ਤਕਰੀਬਨ ਮੱਝਾਂ ਗਾਵਾਂ ਖਤਮ ਹੋ ਚੁੱਕੀਆਂ ਨੇ ਠੀਕ ਹੈ ਉਹਦੇ ਕੋਲ ਆਪਣੇ ਇੱਕ ਪਿੰਡ ਦੇ ਕੋਲੇ ਆਪਣੀ ਖਪਤ ਕਰਨ ਦੇ ਲਈ ਵੀ ਪੂਰਾ ਹੈ ਨਹੀਂ ਇਹ ਸਾਰੇ ਹੁਣ ਵੱਡੇ ਲੈਵਲ ਦੇ ਜਿਹੜੇ ਹੁਣ ਆਪਣੇ ਫਾਰਮਰ ਹੀ ਨੇ ਜਿਨ੍ਹਾਂ ਨੇ 100-150 ਨਾਲ ਗਾਈਆਂ ਸ਼ੁਰੂ ਕਰ ਲਈਆਂ ਰੱਖਣੇ ਵੱਡੇ ਉਧਰ ਨੂੰ ਸ਼ਿਫਟ ਹੋ ਗਿਆ ਜਿਹੜੇ ਛੋਟੇ ਵਾਲੇ ਕੰਮ ਘੱਟ ਗਏ ਕੋਸ਼ਿਸ਼ ਤਾਂ ਹੁਣ ਇਹ ਹੋਣੀ ਚਾਹੀਦਾ ਵੀ ਆਉਣ ਵਾਲੇ ਟਾਈਮ ਦੇ ਜੇ ਕਿਸਾਨੀ ਨੂੰ ਬਚਾਉਣਾ ਤਾਂ ਉਹੀ ਕਨਸੈਪਟ ਵਾਪਸ ਲੈ ਕੇ ਆਉਣਾ ਪਊਗਾ ਕਿ ਇੱਕ ਫਾਰਮ ਦੇ ਉੱਤੇ ਤੁਹਾਡੇ ਕੋਲ ਮਲਟੀਪਲ ਵੈਰਾਈਟੀ ਹੋਵੇ ਅੱਛਾ ਜਿਹਦੇ ਵਿੱਚ ਫਸਲਾਂ ਦੀ ਮਲ ਹੋਵੇ ਜ਼ਿਆਦਾ ਅਤੇ ਦੂਜੇ ਉਹਦੇ 'ਚ ਤੁਹਾਡੇ ਕੋਲ ਦੁੱਧ ਵਗੈਰਾ ਤਾਂ ਕਿ ਇੱਕ ਕੋਈ ਚੀਜ਼ ਆਉਂਦਾ ਕਸਟਮਰ ਨੂੰ ਤੁਸੀਂ ਕਈ ਚੀਜ਼ਾਂ ਉੱਥੋਂ ਦੇ ਸਕੋ ਅਤੇ ਤੁਹਾਡਾ ਆਪਣਾ ਇੱਕ ਹੋਵੇ ਵੀ ਹਾਂ ਆਪਣੇ ਕੋਲ ਆਹ ਕਾਫੀ ਚੀਜ਼ਾਂ ਹੈਗੀਆਂ ਜਿਨ੍ਹਾਂ ਦੀ ਅਸੀਂ ਉਹ ਸ਼ੋਪ ਦੇ ਉੱਤੇ ਰੱਖੀਆਂ ਹੋਈਆਂ ਦੁਕਾਨ ਦੇ ਦੂਜਾ ਦਿੱਕਤ ਇਹ ਆਉਣੀ ਆ ਵੀ ਸਰ ਸਭ ਤੋਂ ਵੱਡੀ ਵੀ ਸਾਡੇ ਕੋਲ ਚੀਜ਼ਾਂ ਨੂੰ ਹੋਲਡ ਕਰਨ ਦੀ ਕੈਪੈਸਿਟੀ ਨਹੀਂ ਹੈਗੀ ਅੱਜ ਫਾਰਮਰ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ ਛੇਤੀ ਛੇਤੀ ਫਸਲ ਵੇਚ ਕੇ ਪੈਸੇ ਹੋਣ ਤਾਂ ਮੈਂ ਆਪਣੇ ਖਰਚੇ ਚਲਾਉਣਾ ਉਹ ਜਿਹੜੀ ਹੋਲਡਿੰਗ ਕੈਪੈਸਿਟੀ ਆ ਉਹਨੂੰ ਸਰਕਾਰ ਨੂੰ ਕਿਸੇ ਤਰ੍ਹਾਂ ਨਾਲ ਬਾਂਹ ਫੜਨੀ ਪਊਗੀ ਕਿ ਮੈਂ ਆਪਣੇ ਘਰੇ ਆਪਣੀ ਫਸਲ ਰੱਖ ਲਾਂ ਮੈਂ ਹੌਲੀ ਹੌਲੀ ਸਾਲ ਭਰ ਵਿੱਚ ਜਿੰਨੀ ਮੈਨੂੰ ਲੋੜ ਆ ਠੀਕ ਹੈ ਮੈਂ ਜਦੋਂ ਇਹ ਆਪਣਾ ਚੱਕੀ ਵਗੈਰਾ ਆਪਣਾ ਪ੍ਰੋਸੈਸਿੰਗ ਸੈਂਟਰ ਲੱਗਿਆ ਹੋਇਆ ਹਾਂਜੀ ਉਹਦੇ 'ਚ ਜਦੋਂ ਮੈਂ ਸ਼ੁਰੂ ਕੀਤਾ ਸੀ ਮੇਰੇ ਦਿਮਾਗ 'ਚ ਇਹ ਕਨਸੈਪਟ ਸੀਗਾ ਵੀ ਅਸੀਂ ਆਪਣੇ ਨਾਲ ਦੇ 100-150 ਫਾਰਮਰ ਨੂੰ ਲੈ ਕੇ ਉਹਨਾਂ ਦੀ ਹਰ ਮਹੀਨੇ ਦੀ ਅਨਕ ਆਮਦਨ ਫਿਕਸ ਕਰ ਰਹੇ ਫਰਜ਼ ਕਰੋ 30 ਦਿਨ ਨੇ ਹਾਂਜੀ 30 ਦਿਨ ਦੇ ਵਿੱਚ ਅਸੀਂ 10 ਕੁਇੰਟਲ ਕਣਕ ਪਰ ਡੇ ਜੀ ਜੇ ਆਟਾ ਬਣਾਉਂਦੇ ਹਾਂ ਹਾਂਜੀ ਤਾਂ 30 ਬੰਦਿਆਂ ਦੀ ਕਣਕ ਅਸੀਂ 10-10 ਕੁਇੰਟਲ ਲੈਣੀ ਹੈ ਹੁਣ ਜੇ 20 ਰੁਪਏ ਆਟਾ ਹੈ ਤਾਂ ਦੋ ਜਿਹੜੀ ਵੀ ਹੋ ਗਈ 10 ਕੁਇੰਟਲ ਦਾ 10,000-15,000-20,000 ਉਹਦੀ ਇੱਕ ਮਹੀਨੇ ਦੀ ਖਪਤ ਹੋਵੇ ਉਹਨੇ ਹਰ ਮਹੀਨੇ ਪੈਸੇ ਦਈਏ ਪਰ ਹਲੇ ਸਿਸਟਮ ਜਿਹੜੀ ਹੈਗਾ ਉਹੀ ਦਿੱਕਤ ਆਉਂਦੀ ਹੋਲਡਿੰਗ ਕੈਪੈਸਿਟੀ ਆਪਣੇ ਕੋਲ ਫਾਰਮਰ ਕੋਲ ਹੈ ਨਹੀਂ ਰੋਕਣੀ ਰੋਕ ਕੇ ਉਹਨੂੰ ਆਪਾਂ ਪੈਸੇ ਦਾ ਸਰਕਲ ਕਿੱਦਾਂ ਚਲਾਉਣਾ ਉਹ ਕਾਫੀ ਸਾਰੀਆਂ ਦਿੱਕਤਾਂ ਜਿਹੜੀਆਂ ਸਰਕਾਰ ਬਾਂਹ ਫੜੂਗੀ ਰਲ ਮਿਲ ਕੇ ਹੋਣਗੇ ਗੱਲ ਅਸੰਭਵ ਤਾਂ ਦੁਨੀਆਂ 'ਚ ਕੁਛ ਨਹੀਂ ਹੁੰਦਾ ਵੀ ਜਿਹੜਾ ਸੋਚੀ ਨਾ ਗੱਲ ਤਾਂ ਹੁੰਦੀ ਆ ਵੀ ਨੀਤ ਅਤੇ ਨੀਤੀ ਫਾਰਮਰ ਦੀ ਨੀਤ ਹੋਣੀ ਚਾਹੀਦੀ ਆ ਵੀ ਅਸੀਂ ਕਰਨਾ ਕੁਛ ਅਤੇ ਸਰਕਾਰਾਂ ਵੱਲੋਂ ਨੀਤੀ ਹੋਣੀ ਚਾਹੀਦੀ ਵੀ ਆਪਾਂ ਇਹਨੂੰ ਕਿੱਦਾਂ ਅੱਗੇ ਤੋਰ ਜਿਵੇਂ ਤੁਸੀਂ ਕਿਸਾਨ ਕਲੱਬ ਦੇ ਪ੍ਰਧਾਨ ਹੋ ਜਿਵੇਂ ਪੰਜਾਬ ਦੇ ਵਿੱਚ ਸਰਕਾਰਾਂ ਨੇ ਜਿਹੜੀਆਂ ਵੱਖ ਵੱਖ ਇੰਡਸਟਰੀ ਦੀ ਗੱਲ ਕਰਦੀਆਂ ਨੇ ਇੰਡਸਟਰੀ ਆਊਗੀ ਤਾਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਇਸ ਦੇ ਨਾਲ ਕੋਈ ਸਿਫਾਰਿਸ਼ਾਂ ਤੁਹਾਡੇ ਵੱਲੋਂ ਯੂਨੀਵਰਸਿਟੀ ਨੂੰ ਰੱਖੀਆਂ ਗਈਆਂ ਹੋਣ ਕਦੇ ਜਿਵੇਂ ਮੰਨ ਲਓ ਪੰਜਾਬ ਦੇ ਵਿੱਚ ਐਗਰੋ ਇੰਡਸਟਰੀ ਜਿਹੜੀ ਹੋਣੀ ਚਾਹੀਦੀ ਆ ਕਿਉਂਕਿ ਐਗਰੀਕਲਚਰ ਬੇਸਡ ਜਿਹੜੀਆਂ ਹੈਗੀਆਂ ਪ੍ਰੋਸੈਸਿੰਗ ਪਲਾਂਟ ਲੱਗਣੇ ਚਾਹੀਦੇ ਨੇ ਉਸ ਦੇ ਵਿੱਚ ਵੀ ਮਿਲ ਸਕਦੀ ਆ ਬਿਲਕੁਲ ਰੁਜ਼ਗਾਰ ਮਿਲ ਸਕਦਾ ਕੋਈ ਹੈ ਇੱਦਾਂ ਦੀ ਪਾਲਿਸੀ ਜਾਂ ਤੁਸੀਂ ਮੰਗ ਰੱਖੀ ਹੋਵੇ ਕਦੇ ਦੇਖੋ ਇਹ ਤਾਂ ਹੁੰਦਾ ਇਹਨਾਂ ਦਾ ਯੂਨੀਵਰਸਿਟੀ ਦਾ ਤਾਂ ਉਹ 'ਚ ਕੋਈ ਰੋਲ ਨਹੀਂ ਉਹ ਤਾਂ ਸਰਕਾਰਾਂ ਨੇ ਕਰਨਾ ਹੁੰਦਾ ਯੂਨੀਵਰਸਿਟੀ ਦਾ ਜਿਹੜਾ ਕੰਮ ਸਿਫਾਰਿਸ਼ਾਂ ਹੋ ਜਾਂਦੀਆਂ ਨੇ ਰਿਸਰਚ ਤੇ ਐਜੂਕੇਸ਼ਨ ਦੇਣ ਦੇ ਕੰਮ ਉਹਨਾਂ ਦਾ ਤਾਂ ਠੀਕ ਹੈ ਹੁਣ ਉਹਦੇ 'ਚ ਇਹ ਹੁੰਦਾ ਵੀ ਇੰਡਸਟਰੀ ਜਿਹੜੀ ਲੱਗਣੀ ਹੈ ਜਾਂ ਕਿੱਦਾਂ ਲੱਗਣੀ ਆ ਕੋਈ ਵੀ ਆਪਣੀ ਚੀਜ਼ ਹੈਗੀ ਹੈ ਹੁਣ ਇਹਦੇ ਉੱਤੇ ਆਪਣਾ ਫਰਜ਼ ਕਰੋ ਖੇਤੀ ਦਾ ਫੇਲੀਅਰ ਦਾ ਕਾਰਨ ਇੱਕ ਇਹ ਵੀ ਹੈਗਾ ਕਿ ਜਿੰਨੀ ਖੇਤੀ ਦੇ ਉੱਤੇ ਜਿੰਨੇ ਪਰਸੈਂਟ ਲੋਕ ਹੋਣੇ ਚਾਹੀਦੇ ਉਹ ਤੋਂ ਜ਼ਿਆਦਾ ਪਰਸੈਂਟ ਲੋਕ ਖੇਤੀ ਦੇ ਨਿਰਭਰ ਨੇ ਠੀਕ ਹੈ ਉਹਨਾਂ ਦੀਆਂ ਸਟੱਡੀ ਜਿਵੇਂ ਹੁਣ ਕਹਿੰਦੀਆਂ ਨੇ ਇਕਨੋਮਿਸਟ ਜਿਹੜੇ ਹੈਗੇ ਨੇ ਉਹ ਕਹਿੰਦੇ ਨੇ ਵੀ ਇਹਦੇ ਵਿੱਚੋਂ ਆਪਾਂ ਨੂੰ ਖੇਤੀ 'ਚੋਂ 25-30% ਬੰਦੇ ਕੱਢ ਕੇ ਫਿਰ ਖੇਤੀ ਪੈਰਾਂ ਸਿਰ ਹੋ ਸਕਦੀ ਆ ਠੀਕ ਉਹਦੇ ਨਾਲ 25-30% ਨੂੰ ਰੋਜ਼ਗਾਰ ਕੀ ਦੇਣਾ ਆ ਉਹਦੇ ਲਈ ਸਰਕਾਰਾਂ ਫਿਰ ਕੋਸ਼ਿਸ਼ ਕਰਦੇ ਵੀ ਇੰਡਸਟਰੀ ਆਵੇ ਕਿਸੇ ਤਰ੍ਹਾਂ ਦੀ ਵੀ ਆਵੇ ਪ੍ਰੋਸੈਸਿੰਗ ਆਵੇ ਜਾਂ ਦੂਜੀ ਆਵੇ ਕੋਸ਼ਿਸ਼ ਤਾਂ ਹੁਣ ਇਹ ਹੋਣੀ ਚਾਹੀਦੀ ਵੀ ਇੱਕ ਬਲਾਕ ਲੈਵਲ ਵਾਂਗੂ ਸਿਸਟਮ ਹੋਵੇ ਵੀ ਆਹ ਏਰੀਏ ਦੇ 'ਚ ਆਹ ਫਸਲਾਂ ਜ਼ਿਆਦਾ ਹੁੰਦੀਆਂ ਨੇ ਇੱਥੇ ਇਹਦੀ ਇੰਡਸਟਰੀ ਚਾਹੀਦੀ ਇੱਥੇ ਆਹ ਫਸਲ ਹੁੰਦੀ ਇੱਥੇ ਇਹਦੀ ਇੰਡਸਟਰੀ ਚਾਹੀਦੀ ਜਿੱਦਾਂ ਕੋਈ ਟਮਾਟੋ ਵਗੈਰਾ ਦੀਆਂ ਲੱਗੀਆਂ ਸੀ ਜਾਂ ਆਲੂਆਂ ਲਈ ਲੱਗੀਆਂ ਸੀਗੀਆਂ ਇੰਡਸਟਰੀਆਂ ਪਰ ਉਹ ਚਲੋ ਕਿਸੇ ਕਾਰਨ ਕਰਕੇ ਹੁਣ ਕਈ ਚੀਜ਼ਾਂ ਇੰਡਸਟਰੀ ਦੇ ਵਿੱਚ ਵੀ ਦਿੱਕਤ ਇਹ ਹੁੰਦੀ ਆ ਵੀ ਜਦੋਂ ਇੰਡਸਟਰੀ ਵਾਲੇ ਨੂੰ ਵੀ ਚੀਜ਼ ਦੂਜੀ ਸਟੇਟ ਤੋਂ ਸਸਤੀ ਮਿਲਦੀ ਆ ਉਹ ਫਿਰ ਇੱਥੇ ਵਾਲੀ ਖਰੀਦ
मतलब कितने ना कि मैं ए भी लगता भी मतलब लोगों के भी जागरूकता लियानी पेगी क्योंकि मान लो कोई चीज़ आप 10 रुपये की मिलती है बिल्कुल मतलब ऑरगेनिक आप चीज़ 20 की मिल जूगी पर आप 10 वाली खा के 100 की दवाई खावे तो वो चंगा आप 20 की चीज़ खा लीए पहले बिल्कुल लोगों को तो चाहिए ही है ना। हाँ सब तो पहले तो गल कस्टमर तो चाहिए मैं खाना की है तो कितों खाना जो आप पहला भी गल की लोकल कोशिश तो कस्टमर यह होनी चाहिए भी असी पंजाब की धरती से उगी हुई चीज़ खानी जिहड़ी इत्थे पैदा हुई है वह सानू 10 रुपये महंगी मिलती है। हाँ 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 कोई इशू नहीं होना चाहिए जो आप खानी हुई है तो वो ही फिर एक तो किसान की होगा बांह फड़ी जाऊगी एक जो रिटेलर आप कहने भी दूजे के मार्जन जल जाते हैं वो डायरैक्ट फार्मर मिल जाएंगे उन्होंने सौखा हो जाएगा तो कस्टमर वधिया चीज़ मिल जूगी हूँ जो टाइम अगे चल रहा ना अगे जो फैमिली डॉक्टर होंगे आ ਉਦਿਆਂ ਤਰ੍ਹਾਂ ਇੱਕ ਫੈਮਿਲੀ ਕਿਸਾਨ ਰੱਖਣਾ ਪਊਗਾ ਉਹਦੇ ਨਾਲ ਕਿਸਾਨ ਵੀ ਬਚੂਗਾ ਤੇ ਫੈਮਿਲੀ ਵੀ ਬਚੂਗੀ ਇੱਕ ਫੈਮਿਲੀ ਡਾਕਟਰ ਦੀ ਤਰ੍ਹਾਂ ਫੈਮਿਲੀ ਕਿਸਾਨ ਹੋਣਾ ਚਾਹੀਦਾ ਤੁਹਾਡੇ ਕੋਲੇ ਉਹ ਕਿਸਾਨ ਤੋਂ ਤੁਸੀਂ ਕਹੋ ਵੀ ਸਾਨੂੰ ਆਹ ਚੀਜ਼ ਚਾਹੀਦੀ ਆਹ ਦੇਵ ਆਹ ਚੀਜ਼ ਚਾਹੀਦੀ ਆਹ ਸਾਡੇ ਲਈ ਗਾਓ ਪੈਸੇ ਦਾ ਕੋਈ ਇਸ਼ੂ ਨਹੀਂ ਗਾ ਜਦੋਂ ਤੁਸੀਂ ਉਧਰ ਨੂੰ ਚੱਲਾਂਗੇ ਆਪਾਂ ਤਾਂ ਉਹ ਜਿਹੜੀ ਆਪਾਂ ਨੂੰ ਲੱਗਦਾ ਵੀ ਹਾਂ ਡਾਇਵਰਸੀਫਿਕੇਸ਼ਨ ਵੀ ਸਾਰਾ ਕੁਝ ਆਪਣੇ ਆਪ ਹੀ ਹੋ ਜਾਣਾ ਤੇ ਕਿਸਾਨ ਦੇ ਲਈ ਬੈਨੀਫਿਟ ਵੀ ਹੋ ਜਾਂਦੇ ਨੇ ਆਪਾਂ ਹੋਲਡਿੰਗ ਕੈਪੈਸਿਟੀ ਦੀ ਗੱਲ ਕੀਤੀ ਆ ਉਹ ਪਤਾ ਉਹਨੇ ਵੀ ਮੈਂ ਮਹੀਨੇ ਦੀ ਇੰਨੇ ਕੁ ਦੀ 10,000 ਦੀ ਮੈਂ ਸਮਾਨ ਲੱਗਦਾ ਰਾਸ਼ਨ ਮੇਰਾ ਮੈਂ 10,000 ਪਹਿਲਾਂ ਹੀ ਦੇ ਦੇਣਾ ਉਹਨੂੰ ਕਿਸਾਨ ਨੂੰ ਉਹ ਤਾਂ ਕਿਸਾਨ ਦੇ ਮਸਲੇ ਸਾਰੇ ਉਦਾਂ ਵੀ ਹੋ ਸਕਦੇ ਆ ਠੀਕ ਹੈ ਜੀ ਤਾਂ ਮੰਨ ਲਓ ਜਿਹੜੇ ਕੰਜ਼ਿਊਮਰ ਨੇ ਤੇ ਜਿਹੜਾ ਕਿਸਾਨ ਆ ਖੇਤੀ ਵੱਲ ਨੂੰ ਕਿਉਂਕਿ ਔਰਗੈਨਿਕ ਖੇਤੀ ਵੱਲ ਨੂੰ ਤਾਂ ਵਧਣਾ ਹੀ ਪੈਣਾ ਅੱਜ ਨਹੀਂ ਤਾਂ 10 ਸਾਲਾਂ ਨੂੰ ਪੰਜਾਬ ਬਦਲੂ 10 ਨਹੀਂ ਤਾਂ 20 ਸਾਲਾਂ ਵੱਲ ਨੂੰ ਬਦਲੂ ਇੱਕ ਵਾਰ ਤਾਂ ਆਉਣਾ ਹੀ ਪੈਣਾ ਇੱਧਰ ਨੂੰ ਬਿਲਕੁਲ ਤਾਂ ਕੰਜ਼ਿਊਮਰ ਨੂੰ ਕੀ ਕਹਿਣਾ ਚਾਹੁੰਦੇ ਹੋ ਕਿਸਾਨ ਨੂੰ ਕੀ ਸੰਦੇਸ਼ ਦਿਓਗੇ ਜਿਵੇਂ ਮੰਨ ਲਓ ਵੀ ਇੱਧਰ ਨੂੰ ਆਉਣਾ ਹੋਵੇ ਕਿੰਨੀ ਕੁ ਏਕੜ ਤੋਂ ਜਾਂ ਕਿੰਨੀ ਕੁ ਏਰੀਏ ਤੋਂ ਕਿਸਾਨ ਸ਼ੁਰੂਆਤ ਕਰ ਸਕਦਾ ਸਭ ਤੋਂ ਪਹਿਲਾਂ ਤਾਂ ਆਪਣੇ ਲਈ ਸ਼ੁਰੂਆਤ ਕਰਨੀ ਪਊਗੀ ਨਾ ਹਾਂ ਵੀ ਅਸੀਂ ਆ ਮੈਂ ਹਮੇਸ਼ਾ ਗੱਲ ਕਰਦਾ ਕਸਟਮਰ ਕੌਣ ਆ ਸਭ ਤੋਂ ਪਹਿਲਾਂ ਕਸਟਮਰ ਤਾਂ ਮੈਂ ਆ ਆਪਾਂ ਉਸ ਤੋਂ ਬਾਅਦ ਮੇਰੀ ਫੈਮਿਲੀ ਨਾਲ ਜੁੜਦੀ ਆ ਉਹ ਵੀ ਕਸਟਮਰ ਆ ਫਿਰ ਮੇਰੀ ਗਲੀ ਗਵਾਂਢ ਆ ਜਾਂਦੀ ਆ ਤੇ ਫਿਰ ਮੇਰਾ ਪਿੰਡ ਆ ਜਾਂਦਾ ਪਿੰਡ ਤੋਂ ਬਾਅਦ ਸ਼ਹਿਰ ਦੀ ਗੱਲ ਆਉਂਦੀ ਆ ਵੀ ਇਦੋਂ ਬਾਅਦ ਹੁਣ ਬਾਹਰ ਨਿਕਲੀ ਇੱਥੇ ਦਿਆ ਤੋਂ ਵੱਧ ਗਿਆ ਆਪਣੇ ਕੋਲ ਚੀਜ਼ ਕਸਟਮਰ ਤਾਂ ਆਪਾਂ ਹੀ ਆ ਕੰਜ਼ਿਊਮ ਤਾਂ ਕਰਨੀ ਆ ਜਿਹੜਾ ਹੁਣ ਸਾਨੂੰ ਇੱਕ ਮੁਹਿੰਮ ਏਦਾਂ ਦੀ ਚਲਾਉਣੀ ਚਾਹੀਦੀ ਆ ਵੀ ਆਤਮ ਨਿਰਭਰ ਪਿੰਡ ਆ ਇੱਕ ਪਿੰਡ ਆ ਜਿੱਥੇ ਕੋਈ ਵੀ ਚੀਜ਼ ਉਹ ਦਾਲ ਸਬਜ਼ੀ ਵਗੈਰਾ ਲੈ ਕੇ ਬਾਹਰੋਂ ਨਹੀਂ ਆਉਂਦਾ ਉਹ ਪਿੰਡ ਆਤਮ ਨਿਰਭਰ ਏਦਾਂ ਦਾ ਕੋਈ ਮਾਡਲ ਕ੍ਰੀਏਟ ਕਰਨਾ ਪਊਗਾ ਮਾਡਲ ਬਣਾ ਕੇ ਦੇਣਾ ਚਾਹੀਦਾ ਪਊਗਾ ਆਪਾਂ ਨੂੰ ਵੀ ਆਹ ਪਿੰਡ ਆ ਜੀ ਇਹ ਪਿੰਡ ਸਾਰਾ ਹੀ ਆਤਮ ਨਿਰਭਰ ਇੱਥੇ ਕੋਈ ਵੀ ਚੀਜ਼ ਨਾ ਤਾਂ ਤੁਹਾਡੀ ਦਾਲ ਬਾਹਰੋਂ ਆ ਰਹੀ ਆ ਨਾ ਤੁਹਾਡੇ ਤੇਲ ਬਾਹਰੋਂ ਆ ਰਿਹਾ ਨਾ ਕੁਛ ਹੋਰ ਆ ਰਿਹਾ ਉਹ ਜਿਹੜੀ ਆਤਮ ਨਿਰਭਰਤਾ ਆ ਜਿਵੇਂ ਪਹਿਲਾਂ ਵੀ ਪਿੰਡਾਂ 'ਚ ਹੁੰਦੀ ਸੀ ਕਿਸੇ ਟਾਈਮ ਵੀ ਅਲੱਗ ਅਲੱਗ ਜਿਹੜੇ ਆਪਣੇ ਪਿੰਡਾਂ ਦੇ ਵਿੱਚੋਂ ਸ਼ਹਿਰਾਂ 'ਚੋਂ ਪਿੰਡਾਂ 'ਚ ਲੈਣ ਆਉਂਦੇ ਸੀ ਹੁਣ ਮੰਨ ਲਓ ਆਪਣੇ ਪਿੰਡ ਦੇ ਵਿੱਚੋਂ ਸ਼ਹਿਰ 'ਚ ਲੈਣ ਜਾਂਦੇ ਆ ਨਾ ਸਬਜ਼ੀ ਉਹ ਚੀਜ਼ ਕਰਨੀ ਪਊ ਦੁਬਾਰਾ ਉਹ ਚੀਜ਼ ਦੁਬਾਰਾ ਤੇ ਕਰਨਾ ਪਊਗਾ ਦੂਜੀ ਗੱਲ ਇਹ ਦੁਨੀਆ ਭਰ ਦੇ ਵਿੱਚ ਹੀ ਖੈਰ ਖੇਤੀ ਨੂੰ ਦਿੱਕਤਾਂ ਹੈਗੀਆਂ ਨੇ ਤੇ ਉਹ ਕਿਤੇ ਵੀ ਇਹ ਨਹੀਂ ਕਹਿ ਸਕਦੇ ਕਿਸਾਨ ਖੁਸ਼ ਨੇ ਜਾਂ ਨਵੀਂ ਪੀੜ੍ਹੀ ਕਿਸਾਨੀ 'ਚ ਨਹੀਂ ਆ ਰਹੀ ਪੂਰੀ ਦੁਨੀਆ 'ਚ ਹੀ ਨਹੀਂ ਆ ਰਹੀ ਕਿਸਾਨੀ ਇੱਕ ਔਖਾ ਕਿੱਤਾ ਆ ਠੀਕ ਆ ਨਾ ਇਹਦੇ ਵਿੱਚ ਆਹੀ ਫਾਈਨੈਂਸ਼ਲੀ ਵੀ ਦਿੱਕਤਾਂ ਹੈਗੀਆਂ ਨੇ ਦੂਜੀ ਉਹ ਵੀ ਹੁੰਦਾ ਵੀ ਕਿਸੇ ਸਾਲ ਦੇ ਵਿੱਚ ਕੰਮ ਕਿਸੇ 6 ਮਹੀਨੇ 'ਚ ਕੰਮ ਜ਼ਿਆਦਾ ਆ ਕਿਤੇ ਬਿਲਕੁਲ ਹੀ ਕੰਮ ਹੈ ਨਹੀਂ ਗਾ ਕਿਸੇ ਟਾਈਮ ਉਹ ਜਿਹੜੇ ਕੰਮ ਕਦੇ ਹੋਣਾ ਕਦੇ ਲੋੜ ਤੋਂ ਵੱਧ ਹੋਣਾ ਕਦੇ ਸੀਜ਼ਨ ਦੇ ਵਿੱਚ ਤਾਂ 24 ਘੰਟੇ ਵੀ ਪੈਣ ਨੂੰ ਬਹਿਣ ਨੂੰ ਟਾਈਮ ਨਹੀਂ ਗਾ ਉਸ ਤੋਂ ਬਾਅਦ ਜਦੋਂ ਨਿਕਲ ਗਿਆ ਟਾਈਮ ਤਾਂ ਫਿਰ ਵਿਹਲੀ ਵਿਹਲਾ ਫਿਰ ਕਰਨ ਨੂੰ ਕੁਛ ਹੈ ਨਹੀਂ ਗਾ ਉਹੀਆਂ ਜਿਹੀਆਂ ਦਿੱਕਤਾਂ ਕਰਕੇ ਉਹਨਾਂ ਦੇ ਲਈ ਆਪਾਂ ਕਿਵੇਂ ਉਹਨਾਂ ਨੂੰ ਉਹ ਵਿਹਲੇ ਟਾਈਮ 'ਚ ਵੀ ਕੋਈ ਕੰਮ ਦੇ ਸਕਦੇ ਹਾਂ ਜਾਂ ਕਰ ਸਕਦੇ ਹਾਂ ਫਾਰਮਰ ਉੱਦਾਂ ਦਾ ਵੀ ਕੁਛ ਪੋਲਿਸੀਜ਼ ਦੇ ਵਿੱਚ ਕੁਛ ਜ਼ਿਕਰ ਹੋਣਾ ਪਊ ਕਰਨਾ ਪਊਗਾ ਚਾਹੇ ਉਹ ਇੰਡਸਟਰੀ 'ਚ ਕੰਮ ਕਰਨ ਚਾਹੇ ਉਹ ਘਰ ਬੈਠ ਕੇ ਜਿੱਦਾਂ ਕਈ ਜਗ੍ਹਾ ਹੁੰਦਾ ਵੀ ਆਹ ਤੁਸੀਂ ਘਰੋਂ ਇੰਨਾ ਕੰਮ ਕਰੋ ਆਹ ਕਰ ਲਓ ਇੱਦਾਂ ਉੱਦਾਂ ਦੇ ਕੁਛ ਨਾ ਕੁਛ ਅੱਗੇ ਤੋਂ ਅੱਗੇ ਨੀਤੀਆਂ ਬਣਾਉਣੀਆਂ ਪੈਣਗੀਆਂ ਅਤੇ ਉੱਦਾਂ ਦਾ ਕੁਛ ਕੰਮ ਕਰਨਾ ਪਊਗਾ ਤਾਂ ਕਿ ਲੋਕ ਇੱਥੇ ਖੇਤੀ ਨਾਲ ਵੀ ਜੁੜੇ ਰਹਿਣ ਅਤੇ ਆਪਣਾ ਵੇਲ ਵੀ ਨਾ ਆਪਣੀ ਜ਼ਮੀਨ ਨਾਲ ਆਪਣੇ ਪੰਜਾਬ ਨਾਲ ਜੁੜੇ ਰਹਿਣ ਪੰਜਾਬ ਨਾਲ ਜੁੜੇ ਰਹਿਣ ਤਾਂ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਜੀ ਤੁਸੀਂ ਆਏ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਜੀ ਤਾਂ ਇਹ ਸੀ ਅਮਰਿੰਦਰ ਸਿੰਘ ਜਿਹੜੇ PAU ਕਿਸਾਨ ਕਲੱਬ ਦੇ ਪ੍ਰਧਾਨ ਨੇ ਅਤੇ 5 ਏਕੜ ਦੀ ਖੇਤੀ ਔਰਗੈਨਿਕ ਕਰਦੇ ਨੇ ਕਹਿੰਦੇ ਸਭ ਤੋਂ ਪਹਿਲਾਂ ਕਿਸਾਨ ਨੂੰ ਆਪ ਕੰਜ਼ਿਊਮਰ ਬਣਨਾ ਪਊਗਾ ਪਹਿਲਾਂ ਆਪਣੇ ਵਾਸਤੇ ਔਰਗੈਨਿਕ ਖੇਤੀ ਕਰਨੀ ਪਊਗੀ ਉਸ ਤੋਂ ਬਾਅਦ ਜਿਹੜੇ ਕਿਸਾਨ ਦੀ ਬਾਂਹ ਫੜਨੀ ਚਾਹੀਦੀ ਆਮ ਲੋਕਾਂ ਨੂੰ ਕਿਉਂਕਿ ਜਦੋਂ ਪੈਸਟੀਸਾਈਡ ਵਾਲੀਆਂ ਚੀਜ਼ਾਂ ਅਸੀਂ ਖਾਂਦੇ ਹਾਂ ਉਸ ਤੋਂ ਬਾਅਦ 100 ਰੁਪਈਆ ਮਤਲਬ 10 ਰੁਪਏ ਵਾਲੀ ਚੀਜ਼ ਖਾ ਕੇ 100 ਰੁਪਈਆ ਉੱਪਰ ਦਵਾਈ 'ਤੇ ਲਾ ਦਿੰਦੇ ਹਾਂ ਪਰ ਲੋੜ ਹੈ ਕਿਤੇ ਨਾ ਕਿਤੇ ਇਹੋ ਜਿਹੇ ਕਿਸਾਨਾਂ ਦੀ ਬਾਂਹ ਫੜੀਏ ਤਾਂ ਜੋ ਚੀਜ਼ ਮਾੜੀ ਮੋਟੀ ਮਹਿੰਗੀ ਮਿਲ ਜਾਵੇ ਜ਼ਰੂਰ ਆ ਪਰ ਉਹਦੇ ਨਾਲ ਨਾਲ ਕਿਸਾਨ ਵੀ ਬਚੂਗਾ ਸਾਡੀ ਧਰਤੀ ਵੀ ਬਚੂਗੀ ਅਤੇ ਸਾਡੀ ਸਿਹਤ ਆ ਜਿਹੜੀ ਉਹ ਵੀ ਬਚੂਗੀ ਅਤੇ ਅਸੀਂ ਨਿਰੋਗ ਜੀਵਨ ਆ ਜਿਹੜਾ ਉਹ ਬਤੀਤ ਕਰਾਂਗੇ ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ ਪ੍ਰੋ ਪੰਜਾਬ TV ਲੱਖੋਵਾਲ